इतिहास है बाबा जी गुरुद्वारा साहिब का। श्री बाबा जी का डेरा जिहड़ा बाबा जी का बहुत वधिया बाबा बग्गा सिंह बाबा हरी सिंह ने उन्होंने ये बनवाया सी। फिर वो भी सुखवास हो गए उन्होंने बाद हुण कमेटी चल रही 23-25 बहुत वधिया काम चल रहा जी। 24 घंटे इतने जाप हो रहा पाठ पानी चल रही है आईया संगत इतने मनोकामना पूरी इतने आके उन्होंने लंगर बहुत चलाया जी। लंगर 24 घंटे चलता रहता सी कड़ाह पूड़ी का कड़ाह प्रसाद का लंगर हर वेले चलता रहता सी। घर दे विच इत्थे बड़ी मानता हैगी आ लोग दूरों दूरों आउंदे आ जिन्होंने विदेश जाना हुंदा है या विदेश गए हुंदे उत्थे पक्या होना हुंदा वो बड़ी दूरों दूरों आउंदे जहाज चढ़ाउंदे। हाँ जी इत्थों जी घट्टो घट जी दा इस महीने दे विच 400-500 बच्चा गया है जी जिहड़ा बाहर गया है तो उन्हें अखंड पाठ साहब रखाए ने इत्थे जहाज चढ़ा के बकायदा उन्होंने सुखना पूरिया होंदियां ने जी बहुत खास करके जिहड़े बच्चे बाहर गए ने बाहर दे तां मिनट ही लगता है जी हर एक का वीजा लगता है जी वो फिर इतने आके खुशी के जहाज चढ़ा पाठ चढ़ा साहब भी इतने मौजूद ने उन्होंने भी गलबात करा जी सर किस तरह फिर मैनेज हों बहुत ज्यादा रश हों दूर दुराडे लोग आते हैं आई हुई संगतों के वास्ते जो निर्मले डेरा संत बाबा तारा सिंह जी खुद सेवा सोसायटी बनी है वो सारे मैंबर रल मिल के सेवा करते आई हुई संगत को संभालते और जिन्हें भी संगत आई हैं सारे ही आपके तन मन नाल दिन सेवा कर रहे हैं। सत श्री अकाल तुसी देख रहे हो सांझा टीवी पंजाब मैं हाँ रविंदर तनेजा अज असी पहुंचे हाँ जलालाबाद हल्के दे पिंड जंड वाला भीमे शाह विखे जिथे संत बाबा तारा सिंह जी खुशदिल जी का गुरद्वारा साहब सुशोभित है तस्वीरां तुहानू विखाने आ इस अस्थान के दर्शन भी तुहानू करावांगे। पहला तुहानू दस दईए कि इस अस्थान की महानता किन्नी है वड्डी तादाद दे विच लोग बाहर जाने लई फॉरन जाने दे लई इस जगह ते आउंदे आ मन्नत मंगदे आ तां फिर जद उहनां दी मन्नत पूरी हुंदी है तां फिर इत्थे जहाज जड़े है वह चढ़ाए जाते हैं और गुरद्वारा साहिब की महानता की गल की जाए तो तस्वीर तुम दिखा रहे हैं बारिश है और बारिश के वड्डी तादाद संगत जी है वह इतने बाबा जी के आशीर्वाद प्राप्त करने के लिए पहुंची हुई है। साढ़े नाल मौजूद है मैनेजिंग कमेटी और उन्होंने गलबात करांगे किस तरह के नाल इतिहास है गुरद्वारा साहिब का वह भी जानने की कोशिश करांगे की इतिहास है बाबा जी गुरुद्वारा साहिब का। इतिहास है जी बाबा जी का डेरा जिहड़ा बाबा जी का बहुत वधिया बाबा बग्गा सिंह बाबा हरी सिंह ने उन्होंने ये बनवाया सी फिर वो भी सुखवास हो गए उन्होंने बाद हुण कमेटी चल रही 23-25 बहुत वधिया काम चल रहा जी। मैं बतौर कैशियर का काम करना बहुत वधिया मकान बन रहे ने रहने वास्ते 24 घंटे इतने जाप हो रहा पाठ बाणी चल रही है आईया संगत इतने मनोकामना पूरी होंगे। वाहेगुरु जी का खालसा वाहेगुरु। बाबा जी बारे थोड़ा जा दसोंगे बाबा जी कदों इतने आए गुरद्वारा साहिब जिहड़ा कदों सुशोभित किया और बाबा जी किहड़ी जगह तो जिहड़ा इतने आए सी। बाबा जी पहला पाकिस्तान के 94 चक के रेंदे सी जिला मिंटकुमरी आरफाला आरफाला बंगला उन्होंने कहिंदे सी नाल ही सी उहदे 54 चक सहारा सिंह दे कोल उत्थे रेंदे सी डेरा उत्थे बड़ा वड्डा बनिया होया सी वो फिर 47 जदों वंड हुई है वंड दे विच फिर जिन्नी बाबा जी दी उत्थे संगत हैगी सी नाल दे 25-30 पिंड सारे बाबा जी दे नाल काफले दे रूप दे विच ही इत्थे आए ने इस इलाके दे विच जिहड़े कि सारे अपने इन्हां पिंडां दे विच वस गए आसे पासे ये इतिहास है बाबा जी का जी। इत्थे आ के फिर उन्हां डेरा लाया जी इत्थे आ के उन्हां लंगर बहुत चलाया जी लंगर 24 घंटे चलता रहिंदा सी कड़ाह पूड़ी का कड़ाह प्रसाद का लंगर हर वेले चलता रहिंदा सी जी वो पता नहीं कितों उन्होंने माया कितों आई जाती असी राशन तो कितों जाई जाता सी कोई पता नहीं सी लगता जी इन्नी उन्होंने कमाई सी जी। गुरु घर के इतने बड़ी मानता हैगी लोग दूरों दूरों आते हैं जिन्होंने विदेश जाना होंगे या विदेश गए होंगे उत्थे पक्या होना होंगे वो बड़ी दूरों दूरों आते जहाज चढ़ाते। हाँ जी इतों जी घट्टो घट जी का इस महीने के 400-500 बच्चा गया है जी जिहड़ा बाहर गया है तो उन्हें अखंड पाठ साहब रखाए ने इत्थे जहाज चढ़ा के बकायदा उन्होंने सुखना पूरिया होंदियां ने जी बहुत जिन्ना अपना इलाका सारा बठिंडा जिला फिरोजपुर जिला फरीदकोट तो अपना मुक्तसर साहब तो फाजिलका जी
ਇੱਥੋਂ ਸਾਰਾ ਜਿਹੜਾ ਇੱਧਰ ਇਸ ਆਪਣਾ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੈ ਜੀ। ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ ਦਿਲ ਉਹਨਾਂ ਦੇ ਆਪਣਾ ਚੇਲੇ ਹੈਗੇ ਸੀ, ਸੰਤ ਬਾਬਾ ਹਰੀ ਸਿੰਘ ਜੀ, ਸੰਤ ਬਾਬਾ ਬੱਗਾ ਸਿੰਘ ਜੀ, ਉਹਨਾਂ ਦੀ ਵੀ ਬੜੀ ਤਪੱਸਿਆ, ਉਹਨਾਂ ਫਿਰ ਆਹ ਮੰਦਰ ਜਿਹੜਾ ਹਰਿਮੰਦਰ ਸਾਹਿਬ ਉਹਨਾਂ ਬਣਵਾਇਆ ਜੀ। ਬਹੁਤ ਇੱਥੇ ਕਰੋੜਾਂ ਰੁਪਈਆ ਲੱਗਿਆ ਜੀ, ਅਤੇ ਸੰਗਤ ਦੀ ਮਾਨਤਾ ਬਹੁਤ ਪੂਰੀ ਹੁੰਦੀ ਹੈ ਜੀ। ਜੋ ਵੀ ਕੁਛ ਸੋਕ ਕੇ ਆਉਂਦਾ ਸਾਰਿਆਂ ਦੀ ਮਾਨਤਾ ਪੂਰੀ ਹੁੰਦੀ ਹੈ ਜੀ, ਅਤੇ ਖਾਸ ਕਰਕੇ ਜਿਹੜੇ ਬੱਚੇ ਬਾਹਰ ਗਏ ਨੇ, ਬਾਹਰ ਦੇ ਤਾਂ ਮਿੰਟ ਹੀ ਲੱਗਦਾ ਜੀ, ਹਰ ਇੱਕ ਦਾ ਵੀਜ਼ਾ ਲੱਗਦਾ ਜੀ, ਉਹ ਫਿਰ ਇੱਥੇ ਆ ਕੇ ਖੁਸ਼ੀ ਦੇ ਵਿੱਚ ਜਹਾਜ਼ ਚੜਾਉਂਦਾ ਅਤੇ ਪਾਠ ਕਰਾਉਂਦੇ ਨੇ ਜੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਭਾਈ? ਜੱਟ ਵਾਲਾ ਪਰਮੇਸ਼ਾ ਜੀ, ਇਹੀ ਪਿੰਡ ਹੈ। ਹਾਂਜੀ, ਲੋਕਲ ਜੀ। ਬਾਬਾ ਜੀ ਨੇ ਟੋਟਲ 23 ਸਾਲ ਦਾ ਸਮਾਂ ਜੋ ਜੱਟ ਵਾਲਾ ਪਰਮੇਸ਼ਾ ਦੀ ਧਰਤੀ 'ਤੇ ਗੁਜ਼ਾਰਿਆ। ਅੱਜ ਲੱਖਾਂ ਹੀ ਸੰਗਤਾਂ ਇੱਥੇ ਆਉਂਦੀਆਂ ਨੇ ਵੀਰਵਾਰ ਦੇ ਦਿਹਾੜੇ। ਅੱਜ ਦਿਨ ਵੀਰਵਾਰ ਦਾ ਮੇਰੀ ਸੱਚੀ ਸਰਕਾਰ ਦਾ, ਮੌਜੋ 'ਚ ਬੈਠਾ ਫਕੀਰ ਡੁੱਬਿਆਂ ਨੂੰ ਤਾਰਦਾ। ਵੀਰਵਾਰ ਇੱਥੇ ਘੱਟ ਹੋਵੇ ਭਾਰੀ, ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕ ਟੁੱਟਦੀ ਬਿਮਾਰੀ। ਚਾਬੀ ਸੰਤਾਂ ਦੇ ਹੱਥ ਹੁੰਦੀ ਇਹਨਾਂ ਕਰਮਾਂ ਦੇ ਤਾਲੇ ਦੀ, ਸੋਭਾ ਦੁਨੀਆਂ 'ਤੇ ਰਹਿਣੀ ਬਾਪੂ ਖੁਸ਼ਦਿਲ ਜੰਡ ਵਾਲੇ ਦੀ, ਸੋਭਾ ਦੁਨੀਆਂ 'ਤੇ ਰਹਿਣੀ ਬਾਪੂ ਖੁਸ਼ਦਿਲ ਜੰਡ ਵਾਲੇ ਦੀ। ਬਿਲਕੁਲ, ਮੈਨੇਜਰ ਸਾਹਿਬ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕਿਸ ਤਰ੍ਹਾਂ ਫਿਰ ਮੈਨੇਜ ਹੁੰਦਾ? ਬਹੁਤ ਜ਼ਿਆਦਾ ਰਸ਼ ਹੁੰਦਾ, ਦੂਰ ਦੁਰਾਡੇ ਲੋਕ ਆਉਂਦੇ ਆ। ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਜੋ ਨਿਰਮਲੇ ਡੇਰਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਸੇਵਾ ਸੁਸਾਇਟੀ ਬਣੀ ਆ, ਉਹ ਸਾਰੇ ਮੈਂਬਰ ਰਲ ਮਿਲ ਕੇ ਸੇਵਾ ਕਰਦੇ ਆ, ਆਈ ਹੋਈ ਸੰਗਤ ਨੂੰ ਸੰਭਾਲਦੇ ਆ। ਹੁਣ ਜਿੰਨੀਆਂ ਵੀ ਸੰਗਤਾਂ ਆਈਆਂ ਸਾਰੇ ਆਪਦੇ ਤਨ ਮਨ ਨਾਲ ਦਿਨ ਸੇਵਾ ਕਰ ਰਹੇ ਆ, ਕਿਉਂਕਿ ਬਾਬਾ ਜੀ ਦਾ ਹੀ ਸੇਵਾ ਹੈ, ਕਿਉਂਕਿ ਕਰਮਾਂ ਦੇ ਨਾਲ ਸੇਵਾ ਮਿਲਦੀ ਆ। ਬਿਨ ਭਾਗਾਂ ਸਤਸੰਗ ਲੱਭੇ, ਬਿਨ ਸੰਗਤ ਪੈਰ ਧਰੀਜੇ ਜੀਓ, ਤੋ ਸੰਗਤ ਦੀ ਜਿਹੜੀ ਸੇਵਾ ਸਾਡੇ ਵਾਸਤੇ ਜ਼ਰੂਰੀ ਆ। ਅਸੀਂ ਆਈ ਹੋਈ ਸੰਗਤ ਨੂੰ ਨਤਮਸਤਕ ਕਰਦੇ ਹਾਂ, ਧੂੜ ਮੰਗਦੇ ਹਾਂ, ਗੁਰਸਿੱਖਾਂ ਕੀ ਅਰ ਤੋੜਦੇ ਹਾਂ, ਪਾਪੀ ਵੀ ਗਤ ਪਾਏ ਦੇ ਅਨੁਸਾਰ ਅਸੀਂ ਸੰਗਤਾਂ ਦੀ ਧੂੜ ਮੱਥੇ ਨਾਲ ਲਾਉਂਦੇ ਹਾਂ, ਅਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਰੱਖਿਆ ਜਾਂਦਾ। ਉਹਨਾਂ ਦਾ ਜੋ ਜਿਹੜਾ ਯੋਗ ਪ੍ਰਬੰਧ ਹੈ, ਖਾਣ ਪੀਣ ਦਾ, ਬੈਠਣ ਦਾ, ਨਹਾਉਣ ਧੋਣ ਦਾ, ਸਭ ਪ੍ਰਬੰਧ ਕੀਤਾ ਜਾਂਦਾ, ਬੜਾ ਸੋਹਣਾ ਪ੍ਰਬੰਧ ਚੱਲ ਰਿਹਾ ਇੱਥੇ। ਤੋ ਬਾਬਾ ਜੀ ਨੇ ਕਿਤੇ ਸਕੂਲ ਬਣਵਾਇਆ, ਉਹ ਜਿਹੜਾ ਕਿ ਅਜੇ ਵੀ ਚੱਲ ਰਿਹਾ, ਉਸ ਸਮੇਂ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਕਿਤੇ ਵੀ ਨਹੀਂ ਸੀਗਾ, ਜਿਹੜਾ ਕਿ ਵਿੱਦਿਆ ਵਿਚਾਰੀ ਦਾ ਪਰਉਪਕਾਰੀ ਦੇ ਅਨੁਸਾਰ ਅੱਜ ਉਹ ਬਾਬਾ ਜੀ ਦੇ ਸਕੂਲ ਚਲਾਇਆ ਚੱਲੀ ਜਾਂਦਾ। ਅਤੇ ਇੱਕ ਹਸਪਤਾਲ ਬਣਵਾਇਆ ਬੜਾ ਵੱਡਾ, ਇਸ 42 ਪਿੰਡਾਂ ਦੇ ਵਿੱਚ ਕੋਈ ਹਸਪਤਾਲ ਨਹੀਂ ਸੀ ਉਸ ਟਾਈਮ 'ਤੇ। ਤੋ ਇਹਨਾਂ ਮਹਾਂਪੁਰਸ਼ਾਂ ਦੀ ਬੜੀ ਵੱਡੀ ਦੇਣ ਹੈ ਜਿਹੜੀ ਕਿ ਇਸ ਇਲਾਕੇ ਦੇ ਉਤਾਰੀ ਜਾਂਦੀ ਆ। ਤੋ ਇਲਾਕਾ ਵੀ ਸਾਰਾ ਮੰਨਦਾ ਵੀ ਵਾਕਈ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਆਉਂਦੇ ਨੇ, ਮੱਥਾ ਟੇਕਦੇ ਨੇ। ਕਈ ਕਹਿੰਦੇ ਸਾਡੀ ਅਰਦਾਸ ਪੂਰੀ ਹੋ ਗਈ ਜੀ, ਪੂਰੀਆਂ ਕਰਦੇ ਵੀ ਨੇ, ਇਹ ਵੀ ਨਹੀਂ ਅਸੀਂ ਆਪ ਖੁਦ ਵੇਖੀਦਾ ਸੁਣੀਦਾ। ਜੇ ਕਿਸੇ ਦੇ ਵਿਆਹ ਹੈਗਾ, ਉਹ ਵਿਆਹ ਹੋ ਜਾਂਦਾ ਜੀ, ਹਾਂਜੀ ਹਾਂਜੀ ਸੋਕਿਆ ਵਿਆਹ ਸਾਡੇ ਹੋ ਗਏ ਜੀ, ਬੱਚੇ ਨੂੰ ਬੱਚਾ ਮਿਲ ਜਾਂਦਾ ਜੀ, ਅਤੇ ਬੜਾ ਵਧੀਆ ਸਿਸਟਮ ਚੱਲੀ ਜਾਂਦਾ ਜੀ। ਬਾਬਾ ਜੀ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਰਹੇ ਨੇ। ਤੋ ਅੱਗੋਂ ਵੀ ਅਸੀਂ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਸ਼੍ਰੀ ਮਾਨਕ ਸਵਾਟ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ ਦੇ ਚਰਨਾਂ 'ਚ ਦਾਸ ਬੇਨਤੀ ਕਰਦੇ ਹਾਂ ਕਿ ਇਵੇਂ ਹੀ ਨਿਰਮਲੇ ਸੇਵਾ ਸੁਸਾਇਟੀ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖਣ, ਆਈਆਂ ਹੀ ਸੰਗਤਾਂ ਦੀ ਸੇਵਾ ਕਰਾਉਂਦੇ ਰਹਿਣ, ਸੰਗਤਾਂ ਸ਼ਕਤੀਆਂ ਛਕਾਉਂਦੀਆਂ ਰਹਿਣ, ਬਾਬਾ ਜੀ ਦਾ ਜਸ ਲਗਾਉਂਦੀਆਂ ਰਹਿਣ, ਅਤੇ ਬਾਬਾ ਜੀ ਸਾਰਿਆਂ ਸਿਰ 'ਤੇ ਮਿਹਰ ਭਰੇ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ, ਦੁੱਧ ਵਾਲੇ ਨੂੰ ਦੁੱਧ ਅਤੇ ਪੁੱਤ ਵਾਲੇ ਨੂੰ ਪੁੱਤ। ਗੁਰਦੁਆਰਾ ਜੰਡ ਵਾਲਾ ਭੀਮੇਸ਼ਾ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ, ਜਿਨ੍ਹਾਂ ਦੀ 15 ਜੂਨ ਨੂੰ ਬਰਸੀ ਗੁਰਦੁਆਰਾ ਸਾਹਿਬ ਵਿਖੇ ਮਨਾਈ ਜਾ ਰਹੀ ਹੈ। ਇਸ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਹਾਜ਼ਰੀ ਲਵਾਉਣ ਦੇ ਲਈ ਪਹੁੰਚਣਗੀਆਂ। ਮੈਨੇਜਮੈਂਟ ਕਮੇਟੀ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਹੈ। ਤੁਹਾਨੂੰ ਦਿਖਾ ਦਈਏ ਕਿ ਇੰਨੀ ਬਰਸਾਤ ਹੋਣ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਉਹ ਦਰਸ਼ਨਾਂ ਦੇ ਲਈ ਆ ਰਹੀਆਂ, ਤਾਂ ਗੁਰਦੁਆਰਾ ਸਾਹਿਬ ਦੀ ਮਹਾਨਤਾ ਹੈ। ਕਹਿੰਦੇ ਹੈ ਕਿ ਇੱਥੇ ਜੋ ਵੀ ਅਰਦਾਸ ਕੀਤੀ ਜਾਂਦੀ ਹੈ ਉਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਬੂਲ ਹੁੰਦੀ ਹੈ, ਤਾਂ ਜਦ ਉਹ ਕਬੂਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਇੱਥੇ ਚੜਾਵਾ ਚੜਾਇਆ ਜਾਂਦਾ, ਆਸ ਜਿਹੜੀ ਮੰਨਤ ਮੰਗੀ ਗਈ ਹੁੰਦੀ ਆ, ਉਸ ਤੋਂ ਬਾਅਦ ਇੱਥੇ ਜਹਾਜ਼ ਜਿਹੜਾ ਉਹ ਸੰਗਤ ਚੜਾਉਂਦੀ ਹੈ। ਇੱਥੇ ਪਾਠ ਜਿਹੜੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਜਿਹੜੇ ਆ ਉਹ ਵੀ ਕਰਾਏ ਜਾਂਦੇ ਆ। ਤਾਂ ਤੁਹਾਨੂੰ ਦਿਖਾਇਆ ਗੁਰਦੁਆਰਾ ਜੰਡ ਵਾਲਾ ਭੀਮੇਸ਼ਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਬਰਸੀ ਆਉਂਦੀ 15 ਜੂਨ ਨੂੰ ਗੁਰਦੁਆਰਾ ਸਾਹਿਬ ਵਿਖੇ ਮਨਾਈ ਜਾ ਰਹੀ ਹੈ, ਜਿਹਦੀਆਂ ਤਿਆਰੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਵੀਡੀਓ ਜਰਨਲਿਸਟ ਮੋਂਟੀ ਬਜਾਜ ਦੇ ਨਾਲ ਰਵਿੰਦਰ ਤਨੇਜਾ, ਸਾਂਝਾ ਟੀਵੀ ਪੰਜਾਬ।